ਇੱਕ ਵਿਦੇਸ਼ੀ ਔਰਤ ਦੇ ਨਾਲ ਲੁੱਟਖੋ ਕਰਨ ਦਾ ਮਾਮਲਾ ਸਾਹਮਣੇ ਆਇਆ। ਬਾਈਕ ਤੇ ਆਏ ਤਿੰਨ ਲੁਟੇਰਿਆਂ ਦੇ ਵੱਲੋਂ ਆਟੋ 'ਚ ਜਾ ਰਹੀ ਇਸ NRI ਔਰਤ ਦੇ ਨਾਲ ਲੁੱਟਖੋ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਇੱਕ ਔਰਤ ਜੋ ਕਿ ਇਜ਼ਰਾਈਲ ਤੋਂ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੀ ਸੀ, ਤੇ ਜਦੋਂ ਦੱਸਿਆ ਜਾ ਰਿਹਾ ਕਿ ਉਹ ਅਟਾਰੀ ਬਾਰਡਰ ਦੇ ਉੱਤੇ ਰਿਟ੍ਰੀਟ ਸੈਰੇਮਨੀ ਦੇਖਣ ਦੇ ਲਈ ਜਾ ਰਹੀ ਸੀ, ਤਾਂ ਆਟੋ ਦੇ ਵਿੱਚ ਸਵਾਰ ਸੀ, ਤਾਂ ਪਿੱਛੋਂ ਤੇ ਆਏ ਬਾਈਕ ਸਵਾਰ ਲੁਟੇਰਿਆਂ ਦੇ ਵੱਲੋਂ ਪਹਿਲਾਂ ਤਾਂ ਉਸਦਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਔਰਤ ਨੇ ਆਪਣਾ ਫੋਨ ਨਾ ਛੱਡਿਆ ਤਾਂ ਉਹ ਉਸਦਾ ਪਾਊਚ ਬੈਗ ਲੈ ਕੇ ਫਰਾਰ ਹੋ ਗਏ ਨੇ। ਤਾਂ ਔਰਤ ਹੁਣ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚੀ ਹੈ। ਦੱਸਿਆ ਜਾ ਰਿਹਾ ਕਿ ਜਦੋਂ ਬੈਗ ਖੋਇਆ ਗਿਆ ਤਾਂ ਬੈਗ ਜੋ ਹੈ ਉਸਦੀ ਬਾਂਹ ਦੇ ਵਿੱਚ ਪਾਇਆ ਹੋਇਆ ਸੀ, ਅਤੇ ਜਿਵੇਂ ਹੀ ਉਹਨਾਂ ਨੇ ਬੈਗ ਖਿੱਚਿਆ ਤਾਂ ਔਰਤ ਚੱਲਦੇ ਆਟੋ ਦੇ ਵਿੱਚੋਂ ਹੇਠਾਂ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਉਸਦੇ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਦੱਸ ਦਈਏ ਕਿ ਉਸ ਬੈਗ ਦੇ ਵਿੱਚ ਔਰਤ ਦਾ ਕਹਿਣਾ ਹੈ ਕਿ ਉਸਦੇ ਵਿੱਚ ਇਜ਼ਰਾਈਲ ਦਾ ਪਾਸਪੋਰਟ ਸੀ, ਅਤੇ ਉਸਨੇ ਜਲਦ ਹੀ ਵਾਪਸੀ ਵੀ ਕਰਨੀ ਸੀ ਕਿਉਂਕਿ ਉਸਦਾ ਟ੍ਰੀਟਮੈਂਟ ਜੋ ਹੈ ਉਹ ਇਜ਼ਰਾਈਲ ਦੇ ਵਿੱਚ ਚੱਲ ਰਿਹਾ। ਪਰ ਅਜਿਹੇ 'ਚ ਹੁਣ ਇਹ ਲੁੱਟ ਦੀ ਵਾਰਦਾਤ ਵਾਪਰੀ ਹੈ, ਜਿਸ ਤੋਂ ਬਾਅਦ ਉਹ ਹੁਣ ਥਾਣੇ ਦੇ ਵਿੱਚ ਰਿਪੋਰਟ ਦੇਣ ਦੇ ਲਈ ਪਹੁੰਚੀ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਜਲਦ ਹੀ ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਜਿਵੇਂ ਹੀ ਇਹ ਸ਼ਿਕਾਇਤ ਮਿਲੀ ਉਸ ਤੋਂ ਬਾਅਦ ਪੁਲਿਸ ਦੀਆਂ ਵੱਖ ਵੱਖ ਟੀਮਾਂ ਬਣਾ ਕੇ ਜੋ ਲੁਟੇਰੇ ਸੀ ਉਹਨਾਂ ਨੂੰ ਫੜਨ ਦੇ ਲਈ ਭੇਜ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਕਾਫੀ ਹੱਦ ਤੱਕ ਉਹਨਾਂ ਨੂੰ ਲੀਡ ਵੀ ਮਿਲੀ ਹੈ ਅਤੇ ਜਲਦ ਹੀ ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ। ਤਾਂ ਅੰਮ੍ਰਿਤਸਰ ਦੇ ਵਿੱਚ ਇਹ ਲੁੱਟ ਦੀ ਵਾਰਦਾਤ ਵਾਪਰੀ ਹੈ। ਇਜ਼ਰਾਈਲ ਤੋਂ ਆਈ ਇੱਕ ਔਰਤ ਦੇ ਕੋਲੋਂ ਉਸਦਾ ਪਰਸ ਖੋ ਕੇ ਬਾਈਕ ਸਵਾਰ ਤਿੰਨ ਲੁਟੇਰੇ ਫਰਾਰ ਹੋ ਗਏ ਨੇ, ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵੇਅਰ ਆਰ ਯੂ ਫਰੋਮ? ਮਾਈ ਨੇਮ ਇਜ਼ ਅਭਿਸ਼ਾ ਗ੍ਰਵਨ, ਆਈ ਐਮ ਫਰੋਮ ਇਜ਼ਰਾਈਲ। ਸੋ ਵਾਟਸ ਯੂਰ ਪਰਪਸ ਟੂ ਬੀ ਹੇਅਰ ਐਂਡ ਵਾਟ ਹੈਪਨਡ ਵਿਦ ਯੂ? ਦ ਪਰਪਸ ਇਜ਼ ਟੂ ਟ੍ਰੈਵਲ ਐਂਡ ਐਕਸਪਲੋਰ ਐਂਡ ਲਰਨ ਅ ਨਿਊ ਕਲਚਰ। ਆਈ ਹੈਵ ਬੀਨ ਟ੍ਰੈਵਲਿੰਗ ਇਨ ਇੰਡੀਆ ਫਾਰ 2 ਮੰਥਸ ਐਂਡ I'm going home in 1 week, so I just hope to get my passport before that so I can go home safely. So what happened last night? Last night, it was at noon actually. I drove with the guidance of my hostel to see the border ceremony. Mm. And while we were driving, a motorcycle passed by and tried to steal my fanny pack. Mm. Because it was connected to my body, when they pulled it, I fell down during the drive. And then they managed to steal it as well, and I fell down on the road. Down on the road from auto rickshaw? Yes. So how you survive yourself? It was very quickly. I don't really remember the situation. Just the minute I fell down, I understood something was wrong and tried to make myself to the side of the road quickly as possible so I won't be run over. You want to catch your mobile? My mobile luckily was on my lap. I took it outside of the fanny pack a few moments before, and it fell down on the road when I was pulled down. So yeah. You survived yourself at that time? Yes. So what type of documents that you were carrying at that time when you were back? My passport, my wallet, a very valuable diary, my headphones, and a few more small things. Now you are injured, you are in pain? Yes, because of also the body is traumatized, but I got like burns in my legs and hands because of the rolling over. Was there stress? Yes, it was very stressful. Okay, so what Punjab police will do? You have any hope for Punjab police? For the role of police? The police was very, very kind and generous, and they did everything they could to try and help me, and they're still searching, I think, to maybe find a clue. And I just hope they can do whatever they
the best they can do to find it. So what do you want, your passport? Yes, my passport. Everything inside was very, very meaningful for me. What type of document do you have in your bag? What? How much money that you were carrying at that time? Well, it was my credit cards and not much cash, but everything inside is what I've been carrying for the last 2 months of my trip, so it means a lot. It means a lot to me. You hope so? Yes. You want your passport? Yes. So what Punjab police said to you? Punjab police said they have clues to maybe try and find whoever did it, and they will do whatever they can to manage to bring it back to me. Thank you. ਸ਼ਾਮ ਨੂੰ ਛਿਆਟਾ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਸਨੈਚਿੰਗ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਜਿਸ ਦੇ ਵਿੱਚ ਜੋ ਫੋਰਨਰ ਲੜਕੀ ਸੀਗੀ ਉਹਦੇ ਵੱਲੋਂ ਜਿਹੜਾ ਹੈ ਉਹਦੇ ਆਪਣੇ ਸਾਥੀ ਨਾਲ ਆ ਕੇ ਕੰਪਲੇਂਟ ਦਿੱਤੀ ਸੀ ਕਿ ਮੇਰਾ ਮੋਬਾਈਲ ਫੋਨ ਸਰ ਬੈਗ ਜਿਹੜਾ ਹੈ ਉਹ ਸਨੈਚ ਕਰ ਲਿਆ ਗਿਆ ਕਿਸੇ ਅਨਨੋਨ 3 ਪਰਸਨ ਸੀਗੇ। ਸੋ ਪੁਲਿਸ ਨੇ ਇਹਦੇ ਵਿੱਚ ਬੜੀ ਹੀ ਐਕਟਿਵਲੀ ਉਹਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਨੂੰ ਇਸ ਸੰਬੰਧੀ ਜਿਹੜਾ ਹੈ ਪੁੱਛਿਆ, ਫਿਰ ਪੁਲਿਸ ਵੱਲੋਂ ਜਿਹੜਾ ਹੈ ਕਿ ਇਮੀਡੀਏਟਲੀ ਆਪਣੀਆਂ ਟੀਮਸ ਬਣਾ ਕੇ ਉਹਨਾਂ ਦਾ ਜਿਹੜਾ ਸਨੈਚ ਸੀਗਾ ਬੈਗ ਉਹਨੂੰ ਵੈਰੀਫਾਈ ਕਰਨ ਲਈ ਜਿਹੜਾ ਆ ਕੰਮ ਕਰਨਾ ਸ਼ੁਰੂ ਕੀਤਾ। ਸੋ ਜਿਸ ਦੇ ਵਿੱਚ ਸਾਨੂੰ ਕਾਫੀ ਹੁਣ ਤੱਕ ਸਫਲਤਾ ਮਿਲੀ ਆ। ਅਸੀਂ ਇਹਦੇ ਵਿੱਚ ਉਹਨਾਂ ਦਾ ਜਿਹੜੇ ਇਹਦੇ ਵਿੱਚ ਅਕਿਊਜ਼ ਨੇ 3 ਬੰਦੇ ਜਿਹੜੇ ਸਨੈਚ ਕਰਕੇ ਲੈ ਕੇ ਗਏ ਸੀ ਉਹਨਾਂ ਨੂੰ ਆਇਡੈਂਟੀਫਾਈ ਜਿਹੜਾ ਆ ਉਹ ਕਰ ਲਿਆ ਉਹਨਾਂ ਦੇ, ਬਟ ਮੈਂ ਨਾਮ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਆ ਅਜੇ। ਸੋ ਇਹਨਾਂ ਨੂੰ ਜਲਦੀ ਅਸੀਂ ਹੋਪਫੁਲੀ 1 ਜਾਂ 2 ਦਿਨ ਦੇ ਵਿੱਚ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਵਾਂਗੇ। ਸਰ ਕਿੱਥੋਂ ਦੀ ਜਨਾਨੀ ਹੈਗੀ ਹੈ? ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਜੀ ਇਜ਼ਰਾਈਲ ਤੋਂ ਸੀਗੇ। ਸੋ ਇੱਥੇ ਘੁੰਮਣ ਆਏ ਸੀਗੇ ਅਤੇ ਵਾਹਗਾ ਬਾਰਡਰ ਸਾਈਡ ਜਾ ਰਹੇ ਸੀਗੇ। ਅਤੇ ਸਰ ਇਹ ਉਹਦਾ ਕੀ ਮੋਬਾਈਲ ਸਨੈਚ ਕਰਨ ਦੀ ਕੋਸ਼ਿਸ਼ ਕੀਤੀ? ਬੇਸਿਕਲੀ ਜੀ ਉਹਨਾਂ ਦਾ ਉਹ ਬੈਗ ਸੀਗਾ, ਛੋਟਾ ਪਾਊਚ ਬੈਗ ਸੀਗਾ। ਸੋ ਉਹ ਦੇਖ ਕੇ ਉਹਨਾਂ ਨੇ ਆਟੋ ਦੇ ਵਿੱਚ ਬੈਠੇ ਸੀ ਅਤੇ ਸਾਈਡ ਤੋਂ ਉਹਨੂੰ ਜਿਹੜਾ ਹੈ ਸਨੈਚ ਕਰ ਲਿਆ ਜਾਂਦੇ ਜੀ। ਅਤੇ ਹੁਣ ਇਹ 'ਚ ਕਾਰਵਾਈ ਕੀਤੀ ਜਾਏਗੀ ਜੀ? ਬਿਲਕੁਲ, ਇਹਦੇ ਵਿੱਚ FIR ਵੀ ਰਜਿਸਟਰ ਕਰ ਲਈ ਸੀਗੀ ਇਮੀਡੀਏਟਲੀ। ਐਂਡ ਇਹਦੇ ਵਿੱਚ ਜਿਹੜੇ ਆ, ਮੈਂ ਉਹ ਜਿਵੇਂ ਦੱਸਿਆ ਕਿ ਰਾਤ ਕੱਲ੍ਹ ਸਾਰੀ ਰਾਤ ਸਾਡੀਆਂ ਟੀਮਸ ਲੱਗੇ ਰਹੇ ਹਨ, ਉਹਦੇ ਵਿੱਚ ਜਿਹੜੇ ਆ ਅਸੀਂ 3 ਬੰਦੇ ਜਿਹੜੇ ਅਕਿਊਜ਼ ਸੀਗੇ ਉਹ ਆਇਡੈਂਟੀਫਾਈ ਕਰ ਲਏ ਨੇ ਅਤੇ ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਜਿਹੜਾ ਅਰੈਸਟ ਕਰ ਲਵਾਂਗੇ। ਮੇਨ ਬਾਰਡਰ 'ਤੇ ਜਾ ਰਹੀ ਸੀ ਪਰੇਡ ਦੇ ਜੀ ਜੀ ਠੀਕ ਹੈ।